सॉरी गाइस कि वीडियो इनकम्प्लीट रहेगी, पर हूँ मैं की कर सकता कि टूटी गई। हेलो गाइस, सत श्री अकाल जी सारयां नूं, वेलकम टू माय टुडेज वीडियो। नहीं अज की वीडियो विच आपां एक थोड़ी छोटी जी वॉल तैयार करांगे, बैकग्राउंड वॉल है ना अपनी वीडियोज लई। ओह माय गॉड, क्योंकि थोड़ा अट्रैक्टिव लगे थोनू है ना, भी मतलब बंदे नूं पता लंदा बोर हो जांदा जे वधिया जी ना लगे, करके आपां एक वॉल तैयार करांगे। ते वैसे तुसीं इहो जिहे बहुत वीडियोज देखियां होणगियां, पर अपनी वीडियो च की खास है कि आपां कोई भी इनवैसटमेंट नहीं कर रहे, बिल्कुल जीरो इनवैसटमेंट आ वीडियो करांगे। ते मैं उम्मीद करदा थोनू वधिया लगूगी, वीडियो नूं एंड तक जरूर देखियो। ते बस हुण आपां वीडियो शुरू करते हैं। अबे जल्दी बोल, कल सुबह पनवेल निकलना है। मैं थोनू एक बार दिखा दिना भी आपां केड़ी बॉल ते करन लगे। वैसे मैं बार बार थोड़ा कन्फ्यूज हो रहा सी, पहला मैं सोचा भी आपां ओह वाला कॉर्नर करिए, फिर सोचा दूसरा कॉर्नर करिए, फिर मतलब जिहड़े बाकी दो कॉर्नर रह गए इन्हां ते हैगे गेट, फिर सोचा आह वाला गेट बंद कर दिंदे आ, पर इह वी काम आंदा इह गेट तां आपां बिल्कुल ही एंटर करदे आ ना, ते मतलब घर चों ही एंटर हुंदा इह, तां चलो बाहर निकल जांदे जिवें बालकनी वांगू ओवें। अरे कहना क्या चाहते हो, ते इहनूं भी नहीं बंद कर सकदे, इहनूं भी नहीं कर सकदे, फिर एंड ते आपां सोचा भी आह वॉल ते करदे आ। पहला मैं सोचा सी इह वॉल नूं मतलब पूरा उपरों नीचे तक सारा करा भी पूरी उपरों कॉर्नर तों लैके कॉर्नर तक है ना, पर हुण मैं सोचा सीगा भी ज्यादा वीडियो च आपणी च आनी नहीं, इस करके आपां उन्ना कर दे जिन्ना कर रहे है ना। भाई साहब कुछ ज्यादा नहीं हो गया, मतलब कुछ भी नाले टाइम घट लगू, नाले अपना जो भी अपने को मटीरियल है वह भी घट लगूगा। ते चलो हुण आपां बस वीडियो चलदे आ, थोनू बोर करन तों पहला। ये बड़ी अच्छी बात कही आप। जेड़ी चीज आप मेनली यूज करन लगे हो हैगा वॉलपेपर, ये मेरे को पहला ना पिया सी, तुसी शायद मेरी जेड़े मेरे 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 रूम दे विच नोटिस भी करया होगा कि पिछे लग्या होया इहदे नाल दा, ते आपां इही यूज करन लगे। बाकी कल्ला ये नहीं, इहदे नाल आपां लाइट्स वगैरह भी यूज करांगे, वैसे तुसी शुरू च देख ही लिया होगा, ते बाकी देखदे आपां सारी वीडियो च किवें किवें बनांदे आ। सब तो पहला शुरू करने तो पहला आप थोड़ा ये कपड़े ना साफ कर देना, ताकि जी मिट्टी वगैरह, क्योंकि इन हम आप जो ग्लो ना लावे ताकि मिट्टी ना थोड़ा पता चिपकना नहीं है। अपने को परमवीर ते सृष्टि भी आ चुके ने अपनी हेल्प करने लई नाल, वैसे हेल्प नहीं है तां बस बैठे ही ने, अच्छा आ कुछ करना है नहीं तो ये चीज़ा भी आप यूज करांगे तुसीं देखियो बाद। ते हुण इहनूं बनाउण लई मैं तुहानूं प्रॉपर पहला दिखाया नहीं, तो इन बनाने लिए आप यूज कर रहे हैं फैविकॉल, मतलब फैविकॉल से थोड़ा पानी मिक्स करके दे पिछे ला के फिर चिपकिया, मैं इन्ना क चिपका लिया, बाकी थोड़ा अगे की वीडियो दिखाने तो एवं पानी मिक्स करके है ना, तो फिर आप ला रहे हैं। हाँ देखो ये हले कुछ इन्ना लगा, हले मतलब अजीब ला रहा वो कला था, फिर जो पूरा तैयार हो गया फिर तुम दिखाऊंगा, बहुत वाइया लगेगा। हेलो फाइनली इतने कौशकी भी पहुंच चुकी है, पर सानू तंग करने ने काम कोई नहीं कराना, साढ़े नाल आज सृष्टि करा रही है मेरे काम, इन्होंने पानी लिया दिता भर के जी आप मतलब मिक्स करने लिए काम आऊगा, तो आप इन्ना कुछ भी लाल हाले इन्ना कर चुके हैं, मतलब उपरों हाले इन्ना के देखो तुम लग रहा ना सही, हाले नीचे जोड़ना रहता है जो फर्क दिख रहा होगा, तो बाकी करते हैं हौली हौली हाले पानी ब्रेक भी लिया आप थोड़ा जहा, तो थोनू हूँ दिखाने अगे अगे चल के देखो होता है क्या। समझ रहे हो, समझ रहे हो। फाइनली सानू काफ़ी टाइम हो गया करदे नूं, ते इन्ना कुछ कंप्लीट हो गया है, तुसी देख सकते हो, ते मैनू तां बहुत वधिया लग रहा हले तक। फाइनली गाइज, फाइनली मतलब तुसी भी ये वेट कर रहे होंगे सुनने की कि फाइनली ये कंप्लीट हो चुके हैं, पर फाइनली मैं सानू ये कहने जा रहा कि मेरे कोले खत्म हो चुके हैं। खत्म, बाय बाय, टाटा, गुड बाय, गया। ते हुण मैं सोच रहा कि मैं की करा, ते मैनू पता नहीं सीगा भी ये खत्म हो जाऊगा, हुण तीन लेयर आ मैनू, ऐसे घट्टो घट्ट तीन तां लग ही जाणगियां ने, काफ़ी पिया सीगा पर हुण ये घट चुकी है, ते आपां उरे मतलब चलो चैलेंज लिया कि आपां बिना इनवैसटमेंट तो करना, ते वैसे ये मेरे को पहलां तां पैसे तां यूज कर रहे हैं नहीं है, जो मेरे पैसे तां भी लगे ने, पर पैसे लगे ने तां वैसे भी फालतू पिया सी ना, काम नहीं आ रहा, ते चलो देखदे आ उरे कोई दिमाग ला के कुछ ना कुछ सैट करांगे, तुहानू नहीं पता लगेगा वीडियो च कि मतलब पता लग जूगा, पर जो वीडियो अगली वीडियो कोई पाऊंगा जो शूट करके उस में पता नहीं लग जाऊंगा कि हाँ इतने पेपर है नहीं। बहुत तेज हो रहा है, बहुत तेज हो रहा है, एन देख लो साफ सफाई करन लगी है साडे उरे,
ਕਹਿੰਦੀ ਮੈਂ ਸਾਫ਼ ਸਫਾਈ ਕਰਦੀ ਹਾਂ ਅਤੇ ਇਹ ਬੈ ਸਾਡਾ ਇੱਧਰ ਇਹ ਆ ਪਰ ਇੱਧਰ ਬਹੁਤ ਕੁਛ ਆ ਸਾਡਾ ਇਹ ਨਾ ਰੂਮ ਵੈਸੇ ਖਾਲੀ ਪਿਆ ਸੀਗਾ ਹੁਣ ਵੈਸੇ ਇੱਥੇ ਸਮਾਨ ਰੱਖਿਆ ਇੱਕ ਬੈੱਡ ਵੀ ਹੈਗਾ ਕੋਈ ਨਹੀਂ ਸਮਾਨ ਵਗੈਰਾ ਆਪਾਂ ਢੱਕ ਢੁੱਕ ਕੇ ਨਾ ਥੋੜ੍ਹਾ ਬੈੱਡ ਨੂੰ ਸੈੱਟ ਕਰਦੇ ਹਾਂ ਆਪਣੇ ਲਈ ਅਤੇ ਦੇਖਦੇ ਹਾਂ ਉਰੀ ਸੋ ਜਾਇਆ ਕਰਾਂਗੇ ਅਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ ਬਾਕੀ ਆਏ ਇੱਥੋਂ ਵਧੀਆ ਨਜ਼ਾਰੇ ਯਾਰ ਹੋ ਰਹੇ ਦੇਖੋ ਬਾਹਰ ਆਏ ਖਿੜਕੀ ਉੱਧਰ ਵੀ ਖਿੜਕੀ ਇੱਧਰ ਗੇਟ ਜਿਵੇਂ ਮਰਜ਼ੀ ਆਪਾਂ ਬਾਹਰ ਜਾ ਕੇ ਹੈ ਨਾ ਇਹਦਾ ਫਾਈਨਲੀ ਕੁਛ ਥੋੜ੍ਹਾ ਬਹੁਤ ਆਈਡੀਆ ਲਾਇਆ ਅਤੇ ਚਲੋ ਟੇਬਲ ਦਾ ਵੈਸੇ ਵੀ ਰੱਖਣਾ ਸੀ ਹੁਣ ਆਪਾਂ ਟੇਬਲ ਇੱਕ ਵਾਰ ਰੱਖ ਲਿਆ ਬਹੁਤ ਔਖਾ ਲਿਆਂਦਾ ਬਹੁਤ ਭਾਰੀ ਟੇਬਲ ਹੈ ਇਹ ਚਾਚਾ ਜੀ ਨੂੰ ਬੁਲਾਇਆ ਮੈਨੇ ਚੋਂ ਉਹਨਾਂ ਨੇ ਨਾਲ ਰਖਾਇਆ ਫਿਲਹਾਲ ਕੁਛ ਇੰਨੀਆਂ ਕੁ ਬਲੂ ਲਾਈਟਸ ਨੇ ਜਿਹੜੀਆਂ ਆਪਾਂ ਯੂਜ਼ ਕਰਾਂਗੇ ਇਹ ਮੈਂ ਇੱਕ ਵਾਰ ਲਾ ਦਾਂ ਇੱਥੇ ਚਲੋ ਦੇਖਦਾ ਮੈਂ ਜਿਵੇਂ ਵੀ ਲੱਗਿਆ ਮੈਨੂੰ ਮੈਂ ਲਾ ਕੇ ਇੱਕ ਵਾਰ ਤੁਹਾਨੂੰ ਫਿਰ ਦਿਖਾਉਂਦਾ ਮੈਂ ਹੁਣ ਇਹੀ ਲੈ ਕੇ ਆਇਆ ਉੱਪਰ ਨੂੰ ਜਾ ਕੇ ਬਾਕੀ ਹੋਰ ਲਾਈਟਸ ਮਿਲਣਗੀਆਂ ਹੋਰ ਆਪਾਂ ਹੋਰ ਤਰੀਕੇ ਨਾਲ ਲਾਵਾਂਗੇ ਫਿਲਹਾਲ ਕੁਛ ਸੈਟਿੰਗ ਕਰਨ ਤੋਂ ਬਾਅਦ 'ਚ ਇਸ ਤਰ੍ਹਾਂ ਦਾ ਬਣ ਗਿਆ ਅਤੇ ਤੁਸੀਂ ਉੱਪਰੋਂ ਮੈਂ ਮਤਲਬ ਇੰਨੀ ਕੀ ਲੋੜ ਪੈਣੀ ਕਿਉਂਕਿ ਮੈਨੂੰ ਤਾਂ ਹੈ ਨਾ ਮੈਨੂੰ ਪਤਾ ਹਲੇ ਤਾਂ ਅਜੀਬ ਜਿਹਾ ਲੱਗ ਰਿਹਾ ਵੀ ਪਤਾ ਨਹੀਂ ਕੀ ਬਣ ਗਿਆ ਹੈ ਨਾ ਬਟ ਆਪਾਂ ਨੂੰ ਯੂਜ਼ ਹੀ ਇੰਨਾ ਕਰਨਾ ਕਿਉਂਕਿ ਜਿੰਨੀ ਕੁ ਆਪਾਂ ਵੀਡੀਓ ਬਣਾਵਾਂਗੇ ਹੈ ਨਾ ਆਪਾਂ ਨੂੰ ਪੂਰੇ ਰੂਮ ਦਾ ਚਾਹੀਦਾ ਨਹੀਂ ਚਲੋ ਫਿਊਚਰ 'ਚ ਕਰਾਂਗੇ ਜ਼ਰੂਰ ਉਹ ਵੀ ਹੈ ਨਾ ਪਰ ਹਲੇ ਇੰਨਾ ਕਰਿਆ ਬਾਕੀ ਲਾਈਟ ਵਗੈਰਾ ਤੁਹਾਨੂੰ ਪ੍ਰੋਪਰ ਦਿਖਾਊਂਗਾ ਹਲੇ ਆਪਾਂ ਚੱਲੇ ਹਾਂ ਲੰਚ ਬ੍ਰੇਕ 'ਤੇ ਹੁਣ ਮੰਮੀ ਦਾ ਫੋਨ ਆਇਆ ਸੀਗਾ ਕਿ ਰੋਟੀ ਖਾ ਲਓ ਇੰਨਾ ਕੁਛ ਕਰਨ ਤੋਂ ਬਾਅਦ ਇੱਕਦਮ ਆ ਕੇ ਬੈਠੋ ਫਿਰ ਤਾਂ ਲੱਗਦਾ ਵੀ ਸਾਰਾ ਤਾਂ ਸੋ ਜਾਓ ਚੱਲ ਕੋਈ ਨਹੀਂ ਰੋਟੀ ਖਾਂਦੇ ਹਾਂ ਫਿਰ ਦੁਬਾਰਾ ਜਾ ਕੇ ਕਰਦੇ ਹਾਂ ਉਮੀਦ ਤਾਂ ਹੈਗੀ ਆ ਕੁਛ ਵਧੀਆ ਬਣੂੰਗਾ ਪਰ ਚਲੋ ਆਇਆ ਵੀ ਹੁਣ ਤੁਸੀਂ ਲਾਸਟ ਵੀਡੀਓ ਤਾਂ ਮੇਰੀ ਇਸ ਸੱਜਣ ਕੋ ਕਿਆ ਤਕਲੀਫ ਹੈ ਭਾਈ ਹੁਣ ਤੁਸੀਂ ਲਾਸਟ ਵੀਡੀਓ ਤਾਂ ਮੇਰੀ ਦੇਖੀ ਦੀ ਹੈ ਨਾ ਤੂੰ ਕਰ ਲੈ ਤੂੰ ਹੀ ਕਰ ਲੈ ਪਹਿਲਾਂ ਲਾਸਟ ਵੀਡੀਓ ਤਾਂ ਦੇਖੀ ਦੀ ਹੈ ਨਾ ਅੱਗੇ ਨਾ ਬੋਲ ਕੋਈ ਨਹੀਂ ਫਾਈਨਲੀ ਆਪਾਂ ਲੰਚ ਕਰਕੇ ਫ੍ਰੀ ਹੋ ਗਏ ਸੀਗੇ ਉਹ ਤੋਂ ਬਾਅਦ ਥੋੜਾ ਟਾਈਮ ਰੈਸਟ ਕੀਤਾ ਤੇ ਹੁਣ ਮਤਲਬ ਜੋ ਮੈਂ ਇਹ ਲਾਈਟ ਚਲਾ ਰਿਹਾ ਸੀ ਨਾ ਹੁਣ ਇਹ ਜਿਹੜੀ ਮੈਂ ਲਾਈਟਿੰਗ ਕਰੀ ਹੈ ਉਹ ਮਤਲਬ ਉਹ ਕਲਰ ਨੂੰ ਨਾ ਖਿੜ ਨਹੀਂ ਰਿਹਾ ਸੀ ਕਿਉਂਕਿ ਜਿਹੜੀ ਆਪਣੀ ਲੜੀਆਂ ਹੁੰਦੀਆਂ ਨਾ ਉਨੀ ਜ਼ਿਆਦਾ ਲਾਈਟ ਨਹੀਂ ਮਾਰਦੀਆਂ ਅਤੇ ਫਿਰ ਹੁਣ ਉਹ ਜਿਵੇਂ ਟਿਊਬ ਹੈ ਅਤੇ ਮੈਂ ਟਿਊਬ ਨੂੰ ਬਲੂ ਕਰਨ ਦੀ ਸੋਚਿਆ ਅਤੇ ਉਹਦੇ ਵਿੱਚ ਹੁਣ ਦੇਖਦੇ ਮਤਲਬ ਟਰਾਈ ਕਰ ਰਿਹਾ ਕੁਛ ਨਾ ਕੁਛ ਜੋ ਵੀ ਬਣਦਾ ਮੈਂ ਕਿਤੋਂ ਕੁਛ ਨਹੀਂ ਦੇਖਿਆ ਥੋੜ੍ਹਾ ਬਹੁਤ ਦੇਖਿਆ ਹੋ ਸਕਦਾ ਬਟ ਫਿਰ ਜ਼ਿਆਦਾਤਰ ਆਪਣੇ ਦਿਮਾਗ ਦਾ ਹੀ ਆ ਉਹ ਵੀ ਬਿਨਾਂ ਕਿਸੇ ਤਿਆਰੀ ਤੋਂ ਬਸ ਜਿਵੇਂ ਆ ਰਿਹਾ ਕਰੀ ਜਾ ਰਿਹਾ ਕਿ ਆਪਾਂ ਉੱਥੇ ਹੁਣ ਕਰਦੇ ਹਾਂ ਫਿਰ ਬਹੁਤ ਸੋਹਣਾ ਸ਼ੇਡ ਆਊਗਾ ਹਾਲੇ ਇਹ ਸ਼ੇਡ ਨਹੀਂ ਸੀ ਆ ਰਿਹਾ ਕਲਰ ਦਾ ਤਾਂ ਹੀ ਮੈਂ ਤੁਹਾਨੂੰ ਲਾਈਟ ਚਲਾ ਕੇ ਦਿਖਾਈ ਨਹੀਂ ਅਤੇ ਮੈਨੂੰ ਇਹ ਮੈਂ ਜਦੋਂ ਕਰ ਲਿਆ ਫਿਰ ਤੁਹਾਨੂੰ ਲਾਈਟ ਪ੍ਰੋਪਰ ਚਲਾ ਕੇ ਦਿਖਾਉਂਗਾ ਫਾਈਨਲੀ ਆਪਣੀ ਲਾਈਟਿੰਗ ਕੁਛ ਐਵੇਂ ਮਤਲਬ ਇਹ ਵਾਲੀ ਲਾਈਟ ਮੈਨੂੰ ਪਤਾ ਹੈ ਹਲੇ ਇੰਨੀ ਸੋਹਣੀ ਨਹੀਂ ਲੱਗ ਰਹੀ ਆਪਾਂ ਉਹ ਬਲੂ ਵਾਲੀ ਲਾਈਟ ਦਾ ਸ਼ੇਡ ਮੈਂ ਪਾਉਣਾ ਚਾਹੁੰਦਾ ਸੀ ਉਹ ਮਿਲੇ ਬਿਲਕੁਲ ਮੈਂ ਕਾਮਯਾਬ ਹੋਇਆ ਉਹ ਦਿਖਾਊਂਗਾ ਤਾਂ ਥੋੜ੍ਹੀ ਅਜੀਬ ਲੱਗੂ ਜਿਵੇਂ ਉਹ ਵਾਈਟ ਸੀ ਨਾ ਉਹਦੇ ਉੱਤੇ ਆਪਾਂ ਬਲੂ ਉਹ ਕਰਤਾ ਬਲੂ ਪੇਪਰ ਲਿਆ ਕੇ ਮੈਂ ਚੜ੍ਹਾ ਤਾ ਉਹਦੇ ਨਾਲ ਹੁਣ ਬਲੂ ਸ਼ੇਡ ਪੈ ਰਿਹਾ ਪੂਰੇ ਥੱਲੇ ਤੱਕ ਰੂਮ ਦੇ ਅਤੇ ਹੁਣ ਆਪਾਂ ਮੇਨ ਮੇਰਾ ਕੀ ਹੈ ਮੈਂ ਇਹ ਜਿਵੇਂ ਖਾਲੀ ਲੱਗ ਰਿਹਾ ਸੀ ਆਪਾਂ ਨੂੰ ਵਿੱਚ ਵਾਲਾ ਹੈ ਨਾ ਹੁਣ ਇੱਥੇ ਆਪਾਂ ਲੋਗੋ ਲਾਵਾਂਗੇ ਅਤੇ ਵੈਸੇ ਤੁਸੀਂ ਦੇਖਿਆ ਹੀ ਹੋਇਆ ਪਰ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਆਹ ਆਪਣਾ ਲੋਗੋ ਜਿਹੜਾ ਮੈਂ ਹੁਣ ਯੂਜ਼ ਕਰ ਰਿਹਾ ਨਾ ਸਾਰੇ ਕਿਤੇ ਚਲੋ ਕੱਲ੍ਹ ਨੂੰ ਚੇਂਜ ਕਰਾਂਗੇ ਉਹਦੀ ਉਵੇਂ ਇਹ ਐਵੇਂ ਲਾਵਾਂਗੇ ਪਰ ਸਿਰਫ ਐਵੇਂ ਨਹੀਂ ਲੱਗੂਗਾ ਕਿ ਹਾਂ ਬਸ ਲੱਗ ਗਿਆ ਤਾਂ ਤੁਸੀਂ ਦੇਖ ਲਿਆ ਇਹਦੇ ਵਿੱਚ ਵੀ ਕੁਛ ਨਵਾਂ ਕਰਾਂਗੇ ਅਤੇ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਕਰਦੇ ਹਾਂ ਚਲੋ ਬਾਈ ਦੇਖੋ ਮੈਂ ਕਿਆ ਕਰਦਾ ਫਾਈਨਲੀ ਹਲੇ ਕੁਛ ਇਹ ਚੀਜ਼ ਤਿਆਰ ਕਰੀ ਹੈ ਜਿਵੇਂ ਇੱਥੇ ਇਹ ਲਾਈ ਹੈ ਮਤਲਬ ਤੁਹਾਨੂੰ ਸ਼ਾਇਦ ਥੋੜ੍ਹਾ ਬਹੁਤ ਆਈਡੀਆ ਹੋ ਰਿਹਾ ਹੋਊਗਾ ਬਾਕੀ ਇਹ ਆਪਣੇ ਕੋਲ ਆਪਣੇ ਵਾਲਾ ਲੋਗੋ ਮੈਂ ਪ੍ਰਿੰਟ ਕਰਵਾਇਆ ਸੀ ਇਹਦੇ ਉੱਪਰ ਚਿਪਕਾਵਾਂਗੇ ਮਤਲਬ ਆਈਡੀਆ ਦੇਖੋ ਕਿਵੇਂ ਚੱਲਦਾ ਕਿਵੇਂ ਨਹੀਂ ਹਲੇ ਫਿਲਹਾਲ ਆਪਣੇ ਕੋਲ ਕੁਛ ਇਹ ਚੀਜ਼ ਰੈਡੀ ਹੋਈ ਹੈ ਮੈਂ ਮਤਲਬ ਉਹੀ ਆਪਣਾ ਕਾਰਡਬੋਰਡ ਯੂਜ਼ ਕਰ ਲਿਆ ਇਹਦੇ ਪਿੱਛੇ ਅਤੇ ਇਹ ਐਵੇਂ ਦਾ ਲੱਗ ਰਿਹਾ ਕੁਛ ਮਤਲਬ ਹਲੇ ਲਾਈਟਨਿੰਗ ਪ੍ਰੋਪਰ ਨਹੀਂ ਆ ਰਹੀ ਸਾਹਮਣੇ ਮੈਂ ਦੱਸ ਰਿਹਾ ਸੀ ਵੀ ਲਾਈਟ ਦਾ ਹੈ ਨਾ ਮਤਲਬ ਇਹ ਜਿਹੜੀ ਲਾਈਟ ਹੈ ਮੈਂ ਇਹ ਯੂਜ਼ ਕਰੀ ਹੈ ਪਹਿਲਾਂ ਬਹੁਤ ਬਟ ਹੁਣ ਨਹੀਂ ਕਰ ਰਹੇ ਨਾ ਮਤਲਬ ਐਕਚੁਲੀ ਰਿੰਗ ਲਾਈਟ ਕੋਈ ਖਰੀਦੀ ਵਗੈਰਾ ਨਹੀਂ ਹੋਈ ਐਵੇਂ ਰਿੰਗ ਬਣਾਈ ਸੀ ਜੀ ਕਾਫੀ ਹੁਣ ਤੋਂ ਸਾਲ ਡੇਢ ਸਾਲ ਪਹਿਲਾਂ ਅਤੇ ਹੁਣੇ ਵੈਸੇ ਥੋੜ੍ਹੀ ਇਹਦੀ ਹਾਲਤ ਟੁੱਟ ਚੁੱਕੀ ਹੈ ਇਹ ਪਤਾ ਨਹੀਂ ਹਾਲਤ ਮਾੜੀ ਹੋ ਚੁੱਕੀ ਹੈ ਬਹੁਤ ਇਹਦੀ ਵੀ ਵੀਡੀਓ ਲੈ ਕੇ ਆਵਾਂਗੇ ਮੈਂ ਇਹਦੇ ਵਿੱਚ ਨਾ ਇੱਕ ਲੜੀ ਲਾਈ ਮਤਲਬ ਚਲੋ ਜਿੰਨੀ ਵੀ ਲਾਈਟ ਲਾਈ ਸੀ ਮੈਨੂੰ ਉਸ ਟਾਈਮ ਠੀਕ ਲੱਗੀ ਬਟ ਹੁਣ ਥੋੜ੍ਹੀ ਘੱਟ ਲੱਗਦੀ ਹੈ ਤਾਂ ਮੈਂ ਹੁਣ ਸੋਚ ਰਿਹਾ ਕਿ ਇਹਦੇ 'ਚ ਇਹਦੇ ਨਾਲ ਦੀ ਡਬਲ ਕਰ ਦੂੰ ਲਾਈਟ ਕਿਉਂਕਿ ਮੈਨੂੰ ਘੱਟ ਲੱਗਦੀ ਹੈ ਡਬਲ ਕਰਾਂਗੇ ਅਤੇ ਬਿਲਕੁਲ ਨਵੀਂ ਬਣਾਵਾਂਗੇ ਆਪਾਂ ਉਹਦੀ ਮੈਂ ਵੀਡੀਓ ਬਣਾਊਂਗਾ ਅਤੇ ਮਤਲਬ ਲਾਈਟਨਿੰਗ ਪ੍ਰੋਪਰ ਹੋ ਜਾਵੇ ਨਾ ਫਿਰ ਉਹ ਇਹ ਕਹਿਣਾ ਚਾਹ ਰਿਹਾ ਮੈਂ ਵੀ ਫਿਰ ਬੈਕਗਰਾਊਂਡ ਵੀ ਵਧੀਆ ਲੱਗੂ ਅਤੇ ਇਹ ਚੀਜ਼ ਵੀ ਮੈਨੂੰ ਪਤਾ ਮੈਨੂੰ ਖੁਦ ਨੂੰ ਵੀ ਲੱਗ ਰਿਹਾ ਕਿ ਮਤਲਬ ਹੁਣ ਜਿਵੇਂ ਆਹ ਕਾਫੀ ਛੋਟਾ ਲੱਗ ਗਿਆ ਮੇਰਾ ਪਰ ਚਲੋ ਆਪਾਂ ਫਸਟ ਟਾਈਮ ਕਰਿਆ
ਨੈਕਸਟ ਟਾਈਮ ਇਹਨੂੰ ਚੇਂਜ ਕਰ ਦਾਂਗੇ ਥੋੜਾ ਬਹੁਤ। ਚਲੋ ਉਹ ਤਾਂ ਤੁਹਾਨੂੰ ਦਿਖਾਈ ਦਿੱਤੀ ਲਾਈਟ ਨਾਲ, ਮਤਲਬ ਸ਼ੇਡ ਵਧੀਆ ਆ ਰਿਹਾ ਪੂਰੇ ਉਹ 'ਚ। ਆ ਦੇਖੋ ਜੇ ਰੂਮ ਪਿੱਛੋਂ ਵੀ ਦੇਖਿਆ ਵਾ, ਕਿਆ ਬਹੁਤ ਸੋਹਣਾ ਲੱਗ ਰਿਹਾ ਮੈਨੂੰ ਤਾਂ। ਬਾਕੀ ਹਾਲੇ ਪ੍ਰੋਪਰ ਸਮਾਨ ਵਗੈਰਾ ਮੈਂ ਸੈੱਟ ਕਰੂੰਗਾ ਉਰੇ, ਅਤੇ ਸਾਰਾ ਕੁਛ ਘੈਂਟ ਲੱਗੂਗਾ। ਬਾਕੀ ਲਾਈਟ ਦਾ ਤੁਹਾਨੂੰ ਮੈਂ ਦੱਸਤਾ, ਲਾਈਟ ਦਾ ਮੇਨ ਨਹੀਂ ਸੀਗਾ। ਅਤੇ ਜਿਵੇਂ ਚਲੋ ਮੈਂ ਇੱਕ ਵਾਰ ਐਗਜ਼ਾਮਪਲ ਦਿੰਦਾ ਕਿਵੇਂ ਕਹਿ ਰਿਹਾ। ਪਹਿਲਾਂ ਤਾਂ ਚਲੋ ਲਾਈਟ ਮੈਂ ਉਰੇ ਵੈਸੇ ਟਿਕਾਈ ਹੋਈ ਸੀ ਨਾ, ਹੁਣ ਐਜ਼ ਐਨ ਐਗਜ਼ਾਮਪਲ ਜੇ ਇਹਨੂੰ ਇਗਨੋਰ ਕਰੋ, ਐਜ਼ ਐਨ ਐਗਜ਼ਾਮਪਲ ਜੇ ਦੇਖੀ ਹੁਣ ਜਿਵੇਂ ਮੰਨ ਲਓ ਮੈਂ ਲਾਈਟ ਦੇ ਨਾਲ ਐਵੇਂ ਫੋਨ ਰੱਖ ਲਿਆ ਇਹਨੂੰ ਉੱਪਰ ਕਰਕੇ, ਜਿਵੇਂ ਉਹਦੇ ਸਾਹਮਣੇ ਹੋਊਗਾ ਜਾਂ ਐਵੇਂ ਹੋਊ, ਆਹ ਮੇਰੀ ਲੋਕੇਸ਼ਨ ਹੋਊ ਜਾਂ ਆਹ ਲੋਕੇਸ਼ਨ ਹੋਊ, ਤਾਂ ਇਹ ਬੈਕਗਰਾਊਂਡ ਮੈਂ ਕਰਨੀ ਚਾਹੁੰਦਾ ਸੀਗਾ। ਇੱਥੇ ਆਪਾਂ ਪਿੱਛੇ ਆਹ ਯਾਰ ਕੀ ਹੈ ਕਿਵੇਂ ਕਹਾਂ ਇਹ ਐਵੇਂ, ਹੁਣ ਜਿਵੇਂ ਆਹ ਚੀਜ਼ ਇੱਥੇ, ਮੈਂ ਕੁਛ ਨਾ ਕੁਛ ਜ਼ਰੂਰ ਹੋਰ ਸੋਚੂੰਗਾ ਕਰੂੰਗਾ, ਅਤੇ ਇੱਥੇ ਮੈਂ ਕਰੂੰ ਕਰਨਾ ਚਾਹੁੰਦਾ, ਮੈਂ ਕੁਛ ਨਾ ਕੁਛ ਹੋਰ ਕਰੂੰਗਾ, ਖਾਲੀ ਲੱਗਦਾ। ਬਟ ਇਹ ਚੀਜ਼ ਮੇਨ ਸੀਗੀ ਆਪਣੀ ਲੋਕੇ ਐਵੇਂ ਐਵੇਂ ਵੀਡੀਓਜ਼ ਕਰਨ ਲਈ। ਮੈਂ ਸਮਾਨ ਵਗੈਰਾ ਤਾਂ ਗੈਸਟ ਕਰ ਰਿਹਾ ਸੀਗਾ, ਚਲੋ ਜਿਹੜਾ ਕੁਛ ਹੈਗਾ ਸੀ ਪ੍ਰੋਪਸ ਨੇ ਵੈਸੇ, ਚਲੋ ਤੁਸੀਂ ਕਹੋਗੇ ਆਹ ਕਿਉਂ ਤੂੰ ਰੱਖਿਆ, ਤਾਂ ਹੁਣ ਮੈਂ ਸ੍ਰਿਸ਼ਟੀ ਨੂੰ ਕਿਹਾ ਮੈਨੂੰ ਕੁਛ ਲਿਆ ਦੇ ਥੋੜ੍ਹਾ ਸਮਾਨ, ਉਹ ਵਧੀਆ ਹੈਲਪ ਕਰਦੀ, ਉਹਨੂੰ ਇਹਨਾਂ ਚੀਜ਼ਾਂ ਦਾ ਬਹੁਤ ਪਤਾ, ਅਤੇ ਮਤਲਬ ਉਹਨੂੰ ਰਹਿੰਦਾ ਕਿ ਹਾਂ ਮੈਂ ਐਵੇਂ ਕੁਛ ਨਾ ਕੁਛ ਕਰਦੀ ਰਹਾਂ। ਅਤੇ ਉਹਨੇ ਮੈਨੂੰ ਆਹ ਕੁਛ ਲਿਆ ਕੇ ਦਿੱਤਾ, ਖਿਡੌਣੇ ਵਗੈਰਾ ਇੱਕ ਦੋ ਹੋਰ ਸੀ, ਅਤੇ ਫਿਲਹਾਲ ਮੈਂ ਰੱਖ ਰਿਹਾ ਸੀਗਾ। ਪਰ ਇੱਕ ਚੀਜ਼ ਹੋ ਗਈ ਕਿ ਆਹ ਜਿਹੜੀ ਆਪਾਂ ਲਾਈਟ ਲਾਈ ਸੀ, ਆਹ ਸਾਰੀ ਜਿਹੜੀ ਮੈਂ ਕਹਿ ਰਿਹਾ ਸੀ ਮੈਨੂੰ ਇੰਨੀ ਜ਼ਿਆਦਾ ਵਧੀਆ ਨਹੀਂ ਲੱਗ ਰਹੀ, ਉਹ ਹੁਣ ਟੁੱਟ ਚੁੱਕੀ ਆ। ਮਤਲਬ ਸ੍ਰਿਸ਼ਟੀ ਤੋਂ ਹੀ ਪੈਰ, ਪਤਾ ਨਹੀਂ ਪੈਰ ਲੱਗਿਆ ਕੁਛ ਵੀ ਲੱਗਿਆ, ਉਹ ਜਿਵੇਂ ਆਹ ਸੀ ਨਾ ਇਹਦੇ ਵਿੱਚ ਸੀ, ਫਿਰ ਤੋਂ ਬਾਅਦ 'ਚ ਮੈਂ ਇਹਨੂੰ ਥੋੜ੍ਹਾ ਜੋੜ ਲਾਇਆ ਸੀ, ਪਹਿਲਾਂ ਦਾ ਹੀ ਕਰਿਆ ਹੋਇਆ ਸੀ ਇਹ, ਅਤੇ ਬਸ ਹੁਣ ਟੁੱਟ ਚੁੱਕੀ ਆ, ਉਤਾਰਨੀ ਪਊਗੀ। ਵੈਸੇ ਟਰਾਈ ਕਰੂੰਗਾ ਜੇ ਜੁੜ ਜੇ ਤਾਂ ਵਧੀਆ। ਬਸ ਹੁਣ ਇਹ ਚੀਜ਼ ਸੋਚ ਰਿਹਾ ਕਿ ਚਲੋ ਥੋੜ੍ਹੀ ਬਹੁਤ ਇਨਵੈਸਟਮੈਂਟ ਕਰਨੀ ਪਊਗੀ, ਪਰ ਠੀਕ ਆ ਮੈਂ ਚੈਲੇਂਜ ਆ ਬਣਾਇਆ ਸਾਰਾ, ਥੋੜ੍ਹੀ ਬਹੁਤ ਹੋਈ ਵੀ ਹੈ। ਜਿਵੇਂ ਉਹ ਪੇਪਰ ਸੀਗਾ, ਉਹ ਪੇਪਰ ਨਹੀਂ ਸੀ ਮੇਰੇ ਕੋਲ, ਉਹ ਮੈਂ ਜ਼ਰੂਰ ਲੈ ਕੇ ਆ ਜਾ ਕੇ। ਚਲੋ ਇੰਨੀ ਕੁ ਹੁਣ ਜ਼ੀਰੋ ਦੇ ਬਰਾਬਰ ਹੀ ਹੈ, ਚਲੋ ਥੋੜ੍ਹੀ ਬਹੁਤ ਹੋ ਜਾਂਦੀ ਹੈ ਨਾ, ਹੋਰ ਕੁਛ ਵੀ ਨਹੀਂ ਕਰਿਆ। ਅਤੇ ਇੱਕ ਵਾਰ ਥਰਮੋਕੋਲ ਲੈ ਕੇ ਆਇਆ ਸੀ, ਥੋੜ੍ਹਾ ਉਹ ਕੰਮ ਆਇਆ ਜਿਹੜਾ, ਬਸ ਹੋਰ ਮੈਂ ਕੁਛ ਵੀ ਬਾਜ਼ਾਰੋਂ ਨਹੀਂ ਲੈ ਕੇ ਆਇਆ। ਅਤੇ ਬਾਕੀ ਲਾਈਟ ਟੁੱਟ ਗਈ, ਹੁਣ ਮੈਂ ਸੋਚ ਰਿਹਾ ਵੀ ਇਹਦੇ ਨਾਲ ਦੀ ਲਾਈਟ ਲੈ ਕਿੱਥੇ ਗਈ, ਜਿਹੜੀ ਲਾਈਟ ਹੈ ਰਿੰਗ ਲਾਈਟ 'ਤੇ ਲਾਈ ਹੋਈ ਸੀ ਨਾ ਆਪਾਂ, ਜੇ ਮੈਂ ਤੁਹਾਨੂੰ ਦਿਖਾ ਰਿਹਾ ਸੀ ਆਹ ਵਾਲੀ ਲਾਈਟ ਹੈ ਜਿਹੜੀ, ਆਹ ਸਟ੍ਰਿਪਸ ਹੁੰਦੀਆਂ ਨੇ, ਅਤੇ ਇਹਦੇ ਨਾਲ ਦੀ ਹੀ ਬਲੂ ਲਿਆ ਕੇ ਉਹਦੇ 'ਤੇ ਲਾ ਲਾ, ਨਾਲੇ ਉਹਦੀ ਲਾਈਟ ਜ਼ਿਆਦਾ ਨਿਕਲੂਗੀ, ਨਾਲੇ ਸੋਹਣੀ ਲੱਗੂਗੀ। ਬਾਕੀ ਦੇਖਦੇ ਹੋ ਹੁਣ ਤਾਂ ਹੋਣਾ ਨਹੀਂ ਹੈਗਾ, ਸੋਰੀ ਗੱਲ ਕਿ ਵੀਡੀਓ ਇਨਕੰਪਲੀਟ ਰਹਿ ਗਈ, ਪਰ ਹੁਣ ਮੈਂ ਕੀ ਕਰ ਸਕਦਾ ਕਿ ਉਹ ਟੁੱਟੀ ਗਈ। ਚਲੋ ਜਿੰਨੀ ਕੁ ਵੀ ਹੈਗੀ ਆ ਉੱਨੀ ਕੁ ਵਧੀਆ ਲੱਗਦੀ ਹੈ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ। ਬਾਕੀ ਮੈਂ ਉਹਦੇ ਸਮਾਨ ਸੈੱਟ ਕਰੂੰਗਾ, ਤਾਂ ਕਿ ਤੁਸੀਂ ਵੀਡੀਓ ਅਗਲੀ ਜਿਹੜੀ ਕੋਈ ਪਾਵਾਂਗੇ ਇਹਦੀ, ਮਤਲਬ ਇਹਨੂੰ ਯੂਜ ਕਰਕੇ ਉਹ 'ਤੇ ਦੇਖ ਲਿਓ। ਬਾਕੀ ਮੈਂ ਔਰ ਬਹੁਤ ਗੰਦ ਪਾਇਆ ਛਾਨੇ ਉਰੇ, ਅਤੇ ਇਹਦੀ ਸਾਫ਼ ਸਫਾਈ ਵੀ ਕਰਦਾ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਟਿਲ ਦੈਨ ਬੀ ਹੈਲਦੀ ਬੀ ਸੇਫ ਪੀਸ। Every day, late at night.